ਹੜ੍ਹਾਂ ਦੇ ਪਾਣੀ ਦੇ ਕਾਰਨ ਕੁਝ ਬਿਮਾਰੀਆਂ ਫੈਲਣ ਦੇ ਵੀ ਖਤਰੇ ਹੁੰਦੇ ਆ। ਬਚਾਅ ਦੇ ਲਈ ਅਸੀਂ ਕੀ ਕਰਨਾ ਹੈ? ਪਾਣੀ ਹੈ ਜਿਹੜਾ ਅਸੀਂ ਉਬਲਿਆ ਹੋਇਆ ਬੋਤਲ ਵਾਲਾ ਜਾਂ ਫਿਰ ਫਿਲਟਰ ਦਾ ਯੂਜ਼ ਕਰਨਾ ਹੈ। ਅਸੀਂ ਨਾਰਮਲ ਪਾਣੀ ਉਸ ਏਰੀਏ ਦਾ ਪੀਣਾ ਨਹੀਂ ਹੈ। ਅਸੀਂ ਰੇਨਕੋਟ, ਗਲਵਜ਼ ਆਦਿ ਦਾ ਇਸਤੇਮਾਲ ਕਰਨਾ ਤਾਂ ਕਿ ਡਾਇਰੈਕਟ ਸਾਡੀ ਸਕਿਨ ਹੜ੍ਹਾਂ ਦੇ ਪਾਣੀ ਦੇ ਸੰਪਰਕ ਵਿੱਚ ਨਾ ਆਵੇ। ਘਰ ਦੇ ਵਿੱਚ ਛੋਟੀਆਂ-ਮੋਟੀਆਂ ਦਵਾਈਆਂ ਜਿਹੜੀਆਂ ਬੁਖਾਰ, ਉਲਟੀ, ਪੇਟ ਦਰਦ, ਪੇਟ ਖਰਾਬ ਵਾਲੀਆਂ ORS ਦੇ ਘੋਲ ਉਹ ਤੁਹਾਡੇ ਘਰ ਦੇ ਵਿੱਚ ਹੋਣੇ ਚਾਹੀਦੇ ਹੈ। ਮੱਛਰ ਤੋਂ ਬਚਾਅ ਦੇ ਲਈ ਮੱਛਰਦਾਨੀ ਆ, ਮੋਸਕੀਟੋ ਸਪਰੇ ਆਦਿ ਆਪਾਂ ਨੇ ਯੂਜ਼ ਕਰਨਾ ਹੈ। ਇਸ ਵੀਡੀਓ ਨੂੰ ਬਣਾਉਣ ਦਾ ਮਤਲਬ ਸਿਰਫ ਔਰ ਸਿਰਫ ਅਵੇਅਰਨੈਸ ਦੇਣਾ ਹੈ। ਇਹ ਵੀਡੀਓ ਵਿਊਜ਼ ਜਾਂ ਸਬਸਕ੍ਰਾਈਬਰ ਲੈਣ ਲਈ ਨਹੀਂ ਬਣਾਈ ਗਈ। ਤਾਂ ਆਪ ਸਭ ਦਾ ਧੰਨਵਾਦ। ਸਤਿ ਸ੍ਰੀ ਅਕਾਲ।